ਇਹਨੂੰ ਕਿੰਨਾ ਟਾਈਮ ਹੋ ਗਿਆ ਟੁੱਟੇ ਨੂੰ? ਇਹ ਹੁਣੇ ਟੁੱਟਿਆ। ਨਹੀਂ ਹੋਗਾ ਅੱਧਾ ਘੰਟਾ ਕਿ 20 ਮਿੰਟ ਹੈ। ਅੱਧਾ ਘੰਟਾ ਹੋ ਗਿਆ ਨਾ। ਅੱਧੇ ਘੰਟੇ ਦੇ ਇੰਨੇ ਖਿਲਾਰੇ ਵਿੱਚ ਪੈ ਗਏ ਠੀਕ ਹੈ। ਤੇ ਜੋ ਘੰਟਾ ਪੈ ਗਿਆ ਤੇ ਘੰਟੇ 'ਚ ਕੀ ਬਣਿਆ ਵੇਖੀ। ਘੰਟੇ 'ਚ ਘੰਟੇ ਤੱਕ ਜਨ ਖਿੱਚੀ ਜਣੀ ਕੁਰਸੀ ਸਾਰੀ ਹੋ ਗਿਆ ਫੁੱਲ ਰੋ ਚੱਲੇ ਇਹ ਚਲਾ 10 ਮਿੰਟ ਤੱਕ ਰਸ਼ ਪੈਦਾ ਵੀ ਜਾਣਾ ਵੈਸੇ ਪਾਣੀ ਪਲਟਿਆਗਾ ਨਾ ਸਾਰਾ ਇਸ ਪਾਸੇ